भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल यूट्यूब नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। समाणे पटियाले दे नेड़े रेनू भैन जी ने, मैं कई बार उन्हों का जिक्र भी लाया हो, रेनू भैन जी जेडे महल्ले लैके सस पार्क के मैं विसाखी लाई सी, अत की ठंड के सिमरन करया कर एक फोन आया था। बड़ी वड्डी उन्होंने भीड़ पै गई सस, बड़ी वड्डी भीड़। दास ने उन्हों का जिक्र भी बड़ी बारी लाया है। और रेनू भैन जी ने अपने जीवन का एक वाकया या औ कह लो हादसा दास दे नाल सांझा किया। रेनू भैन जी दे आदमी नू सत्संग दा बुखार चढ़िया करे, सुनियो ध्यान देना, और 104 बुखार, खंघ भी आवे बलगम भी आवे, लगातार 7 दिन हो गए 104 बुखार टुटदा ही नहीं। नेड़े दे हस्पताल जांदे सन, दवाई लैंदे सन, इंजैक्शन लवांदे, ते डॉक्टर ने घर भेज देना, कहिंदे जाओ घर, 7 दिन हो गए जी, 7 दिन फर्क ना पड़े, 104 बुखार लगातार चले, तो बहुत माड़ी गल। कहिंदे उस हस्पताल दे विच उन्हां दा फैमिली डॉक्टर भी सत्संग बैठदा सी, MD सी वह फैमिली डॉक्टर, उन्हें कुदरती वेख लिया भी रोज ही गेड़े मारते पे ने, कहिंदे उन्होंने सानू फोन किया, डॉक्टर साहब ने, डॉक्टर साहब का फोन आया तो कहन लगे भैन जी की गल, हस्पताल दे गेड़े चक्कर लांदे हो, गल की? रेनू भैन जी कहन लगे, कहिंदे वीर जी की दसीए, बई इन्हां नूं 104 बुखार एक हफ्ते तो उतरदा नहीं पिया, नाल खंघ नाल बलगम, कहिंदे हद हो गई तुहाडी, बई 104 बुखार है नाल खंघ नाल बलगम, कहिंदे तुसीं करी की जांदे पे हो, कहिंदे इमीडिएट हस्पताल एडमिट होवो, पहले एडमिट कर लिया, टेस्ट शुरू किए जी, पहले अल्ट्रासाउंड किया, कहिंदे पता करिए भई बीमारी की है, क्यों ये 104 बुखार राजी नहीं हो रहा, कारण की 104 बुखार राजी क्यों नहीं हो रहा, खंघ क्यों नहीं राजी हो रही, बलगम निकली जा रही है। सत्संग ये डायग्नोस हो गया जी कि फेफड़िया च गठ है, डॉक्टर को जो रिपोर्ट आई, इन्हों का फैमिली डॉक्टर से MD डॉक्टर है, उन्होंने दसाया जी स्किन का डॉक्टर, कहिंदे जदों उन्हें रिपोर्ट वेखी ते रेनू भैन जी नूं कहण लगे, कहिंदे बई लंग्स दे विच फेफड़िया च गठ आई है, बई ये शुभ संकेत नहीं है, माड़ा संकेत लगता, तो कहिंदे मैं सिटी स्कैन कराना चाहुंदा। हुण घबरा गए सारे बई सिटी स्कैन, रेनू भैन जी कराओ। हुण जदों सिटी स्कैन होई सत्संग प्रॉपर साइज किन्ने MM का वो गठ है, किस लैवल तक की वधी हुई है, वो सारा चीज सत्संग रिपोर्ट के राही सामने आ। जदों डॉक्टर साहब ने दसिया रेनू भैन जी कि भाई तुहाडे इदां निकली है हुण गठ इन्ने MM की है, तो इहदा ऑपरेशन होगा, इहदा ऑपरेशन होएगा। परिवार घबरा गया, कहिंदे जी कोई ऐसी माड़ी गल तो नहीं, कहिंदा ना नॉर्मल गल है, कहिंदा कोई नहीं, इहदा ऑपरेशन करांगे ठीक हो जाए, 10 दिन तुहानूं रुकना पए, इत्थे 10 दिन
ਰੇਨੂ ਭੈਣ ਜੀ ਕਹਿਣ ਲੱਗੇ ਕਹਿੰਦੇ ਜਦੋਂ ਮੈਂ ਸੁਣਿਆ ਬਈ ਵੀਰ ਜੀ 10 ਦਿਨ ਕਹਿੰਦੇ ਮੈਨੂੰ ਹੋਰ ਕੋਈ ਖਿਆਲ ਨਹੀਂ ਆਇਆ ਕਹਿੰਦੇ ਇੱਕੋ ਮੇਰੇ ਮੂੰਹੋਂ ਨਿਕਲਿਆ ਹਾਏ ਗੁਰੂ ਨਾਨਕ ਮੇਰਾ ਅੰਮ੍ਰਿਤ ਵੇਲਾ ਆਖੋ ਸਤਨਾਮ ਹਾਏ ਗੁਰੂ ਨਾਨਕ ਮੇਰਾ ਅੰਮ੍ਰਿਤ ਵੇਲਾ ਕਿਉਂਕਿ ਜੁੜੀ ਹੋਈ ਬੀਬੀ ਅੰਮ੍ਰਿਤ ਵੇਲੇ ਦੇ ਨਾਲ ਪਰਿਵਾਰ ਪੂਰਾ ਜੁੜਿਆ ਉਹ ਕਹਿੰਦੇ ਮੇਰਾ ਅੰਮ੍ਰਿਤ ਵੇਲਾ ਕਿੱਥੇ ਜਾਏਗਾ ਬਈ 10 ਦਿਨ ਇਹ ਤਾਂ ਬੜਾ ਔਖਾ ਹੋ ਜਾਏਗਾ ਡਾਕਟਰ ਸਾਹਿਬ ਨੇ ਚਿਹਰਾ ਪੜ ਲਿਆ ਕਹਿਣ ਲੱਗੇ ਭੈਣ ਜੀ ਕੀ ਹੋਇਆ ਕਹਿੰਦੇ ਜੀ 10 ਦਿਨ ਫਿਰ ਮੇਰੇ ਅੰਮ੍ਰਿਤ ਵੇਲੇ ਦਾ ਕੀ ਬਣੇਗਾ ਮੇਰੇ ਤਾਂ ਅੰਮ੍ਰਿਤ ਵੇਲੇ ਦੇ ਨੇਮ ਹੁੰਦੇ ਨੇ ਬਹੁਤ ਜਿਵੇਂ ਮਤਲਬ ਮਾਯੂਸੀ ਛਾ ਗਈ ਚਿਹਰੇ ਚਲੋ 2-3 ਡਾਕਟਰਾਂ ਨੇ ਰਲ ਕੇ ਸਤਸੰਗ ਸਲਾਹ ਕੀਤੀ ਉਹ ਕਹਿਣ ਲੱਗੇ ਕਹਿੰਦੇ ਚਲੋ ਇੱਦਾਂ ਕਰੋ ਅਸੀਂ ਫਾਈਲ ਬਣਾ ਦਿੰਦੇ ਹਾਂ ਇਨਡੋਰ ਦੀ ਫਾਈਨਲ ਬਣਾ ਦਿੰਦੇ ਆ ਤੁਸੀਂ ਕੋਈ ਨਹੀਂ ਪੇਸ਼ੈਂਟ ਲੈ ਜਾਇਆ ਕਰੋ ਪਰ ਤੁਹਾਨੂੰ 3 ਵਾਰੀ ਜਾਂ ਤਾਂ ਐਡਮਿਟ ਕਰਾ ਦਿਓ ਤੇ ਜੇ ਨਹੀਂ ਕਰਾ ਸਕਦੇ ਫਿਰ 3 ਵਾਰੀ ਤੁਹਾਨੂੰ ਕਿਉਂਕਿ 3 ਇੰਜੈਕਸ਼ਨ ਲੱਗਣੇ ਨੇ ਵੱਖਰੇ ਵੱਖਰੇ ਟਾਈਮ 3 ਵਾਰੀ ਤੁਹਾਨੂੰ ਹਸਪਤਾਲ ਲਿਆਉਣਾ ਪੈਣਾ ਉਹ ਕਹਿੰਦੇ ਮੈਨੂੰ ਮਨਜ਼ੂਰ ਹੈ ਆਹ ਚੀਜ਼ ਮੈਨੂੰ ਮਨਜ਼ੂਰ ਹੈ ਬਸ ਮੈਨੂੰ ਤੁਸੀਂ ਭਾਵੇਂ ਛੁੱਟੀ ਦੇ ਦਿਓ ਮੇਰੇ ਅੰਮ੍ਰਿਤ ਵੇਲੇ ਦਾ ਕੋਈ ਨਾਗਾ ਨਾ ਸਤਸੰਗ ਜਦੋਂ ਮੈਂ ਇੰਨੀ ਗੱਲ ਸੁਣੀ ਮੈਂ ਕਿਹਾ ਬਈ ਸਦਕੇ ਜਾਈਏ ਐਸੀ ਬਿਮਾਰੀ ਬੰਦਾ ਬਿਮਾਰੀ ਚ ਕਹਿੰਦਾ ਇਲਾਜ ਕਰੋ ਜੀ ਜੋ ਮਰਜ਼ੀ ਹੋ ਜਾਏ ਰਹਿੰਦਾ ਹੀ ਨਹੀਂ ਅੰਮ੍ਰਿਤ ਵੇਲਾ ਪਰ ਚਿੰਤਾ ਅੰਮ੍ਰਿਤ ਵੇਲੇ ਦੀ ਹਾਏ ਗੁਰੂ ਨਾਨਕ ਮੇਰਾ ਅੰਮ੍ਰਿਤ ਵੇਲਾ ਉਹ ਤਕਰੀਬਨ ਆਪਣੀ ਰਸਨਾ ਤੇ ਸਾਧ ਸੰਗਤ ਗੁਰੂ ਨਾਨਕ ਸਾਹਿਬ ਦਾ ਨਾਮ ਰੱਖਦੇ ਹੈ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਪ੍ਰੋਪਰ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਹੁਣ ਸਾਧ ਸੰਗਤ ਟ੍ਰੀਟਮੈਂਟ ਸ਼ੁਰੂ ਹੋ ਗਿਆ ਐਂਟੀਬਾਇਓਟਿਕਸ ਜਾ ਰਹੀਆਂ ਸਰੀਰ ਅੰਦਰ ਇੰਜੈਕਸ਼ਨ ਲੱਗ ਰਹੇ ਨੇ ਉਹਨਾਂ ਨੇ ਕਿਹਾ ਸੀ 10 ਦਿਨ ਬਾਅਦ ਫਿਰ ਸਿਟੀ ਕਰਾਂਗੇ ਚੈੱਕ ਕਰਾਂਗੇ ਬਈ ਰੋਗ ਕਿੱਥੇ ਪਹੁੰਚਿਆ ਜਦੋਂ 7 ਦਿਨ ਲੰਘੇ ਨਾ ਤੇ ਰੇਨੂ ਭੈਣ ਜੀ ਕਹਿਣ ਲੱਗੇ ਕਹਿੰਦੇ ਮੇਰਾ ਮਨ ਠਹਿਰੇ ਨਾ ਤੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਡਾਕਟਰ ਸਾਹਿਬ ਭਾਵੇਂ 10 ਦਿਨ ਤੁਸੀਂ ਕਿਹਾ ਸੀ 7 ਦਿਨ ਹੋ ਗਏ ਨੇ ਟ੍ਰੀਟਮੈਂਟ ਹੁੰਦਿਆਂ ਲਗਾਤਾਰ ਟ੍ਰੀਟਮੈਂਟ ਹੋਇਆ ਆਪਾਂ ਕੋਈ ਨਾਗਾ ਨਹੀਂ ਪਾਇਆ ਵਿੱਚ ਤੇ ਤੁਸੀਂ ਬੇਨਤੀ ਹੈ ਬਈ ਹੁਣੇ ਹੀ ਤੁਸੀਂ ਇੱਕ ਵਾਰੀ ਵੀ ਜਿਹੜਾ ਇਲਾਜ ਤੁਸੀਂ ਚੈੱਕ ਕਰਨਾ ਕਰ ਲਓ ਹੁਣੇ ਹੀ ਤੁਸੀਂ ਡਾਇਗਨੋਸ ਕਰਨਾ ਟੈਸਟ ਕਰਨਾ ਕਰ ਲਓ ਉਹ ਕਹਿੰਦੇ ਕੋਈ ਗੱਲ ਨਹੀਂ ਕਰ ਲੈਣਾ ਹੁਣ ਸਾਧ ਸੰਗਤ ਜਦੋਂ ਟੈਸਟ ਕੀਤੇ ਕੁਦਰਤ ਦੀ ਨੇਤ ਉਹ ਗੱਠ ਵਧੀ ਹੋਈ ਹੈ ਆਖੋ ਸਤਨਾਮ ਗੱਠ ਵਧੀ ਹੋਈ ਤੇ ਜਦੋਂ ਪਤਾ ਲੱਗਿਆ ਸੀ ਨਾ ਕਿ ਗੱਠ ਹੈ ਉਸ ਤੋਂ 7 ਦਿਨ ਬਾਅਦ ਦੁਬਾਰਾ ਟੈਸਟ ਹੋ ਰਿਹਾ ਕਹਿੰਦੇ 7 ਦਿਨ ਮੈਂ ਲਗਾਤਾਰ ਬਾਣੀ ਦਾ ਪੱਲਾ ਫੜ ਲਿਆ ਬੜੇ ਕਹਿੰਦੇ ਜਪਜੀ ਸਾਹਿਬ ਦੇ ਪਾਠ ਸੁਖਮਨੀ ਸਾਹਿਬ ਦੇ ਪਾਠ ਕੀਤੇ ਉਹ ਆਦਮੀ ਵੀ ਅਖੀਰ 'ਚ ਡਾਕਟਰ ਨੂੰ ਦੱਸਦਾ ਕਹਿੰਦੇ ਜੀ ਇਹ ਸੁੱਤੀ ਬਹੁਤ ਘੱਟ ਸੋਣਾ ਹੁਣ ਆਦਮੀ ਦੀ ਹਾਲਤ ਇੱਦਾਂ ਦੀ ਸਾਧ ਸੰਗਤ ਉਹਨੂੰ ਬਾਣੀ ਦਾ ਆਸਰਾ ਬੜਾ ਸੀ ਬਾਣੀ 'ਤੇ ਅਕੀਦਾ ਬੜਾ ਸੀ ਡੱਟ ਕੇ ਪਹਿਰਾ ਲਾ ਦਿੱਤਾ 7 ਦਿਨ ਬਾਅਦ ਰਿਪੋਰਟ ਆਈ ਤੇ ਹੋਰ ਨੈਗੇਟਿਵ ਹੁਣ ਤਕਰੀਬਨ ਬੰਦਾ ਇੱਥੇ ਟੁੱਟ ਜਾਂਦਾ ਸੁਣਿਓ ਮੈਂ ਤਾਂ ਜੀ ਐਡਾ ਬਾਣੀ ਦਾ ਪਹਿਰਾ ਲਾਇਆ ਦਿਨ ਰਾਤ ਇੱਕ ਕਰ ਦਿੱਤਾ ਕਹਿੰਦੇ ਮੈਂ ਰਾਤੀ 11 ਵਜੇ ਬਹਿੰਦੀ ਸੀ ਬੀਬੀ ਕਹਿੰਦੀ ਸਵੇਰੇ 6 ਵਜੇ ਉੱਠਦੀ ਸੀ ਜੀ ਆਖੋ ਸਤਨਾਮ 11 ਵਜੇ ਬਹਿਣਾ 6 ਵਜੇ ਉੱਠਣਾ ਕਹਿੰਦੇ ਲੋਕੀ ਕਹਿੰਦੇ ਨੇ ਦੁੱਖ ਵੇਲੇ ਰਾਤਾਂ ਲੰਬੀਆਂ ਹੋ ਜਾਂਦੀਆਂ ਪਤਾ ਹੀ ਨਹੀਂ ਲੱਗਦਾ ਦੁੱਖ ਵੇਲੇ ਬਹੁਤ ਮੁਸ਼ਕਲ ਸਮਾਂ ਲੰਘਦਾ ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੀ ਰਾਤ ਲੰਘ ਕਿੱਥੇ ਗਈ ਬਾਣੀ ਇੰਨੀ ਪੜੀ ਜਾਂਦੀ ਸੁਖਮਣੀ ਸਾਹਿਬ ਜਪਜੀ ਸਾਹਿਬ ਸ਼ਬਦ ਹਜ਼ਾਰੇ ਹੋਰ ਬਾਣੀ ਸਿਮਰਨ ਕਿ ਸੱਚੇ ਪਾਤਸ਼ਾਹ ਕਿਰਪਾ ਕਰ ਜਿਹੜੀ ਗੱਠ ਬਣੀ ਹੈ ਠੀਕ ਹੋ ਜੀ ਹੁਣ ਇੰਨਾ ਸਹਾਰਾ ਲੈ ਕੇ ਵੀ ਸਾਧਸੰਗ ਜੋ 7 ਦਿਨ ਬਾਅਦ ਰਿਜ਼ਲਟ ਆਇਆ ਗੱਠ ਵਧੀ ਹੋਈ ਹੈ ਰੋਗ ਵਧਿਆ ਹੋਇਆ ਹੁਣ ਦੱਸੋ ਇੱਥੇ ਅਕੀਦਾ ਡੋਲੇਗਾ ਕਿ ਨਹੀਂ ਡੋਲੇਗਾ ਡੋਲੇਗਾ ਕਿ ਨਹੀਂ ਡੋਲੇਗਾ ਬੰਦਾ ਕਹੇਗਾ ਜੀ ਮੈਂ 7 ਦਿਨ 7 ਰਾਤਾਂ ਲਾਤੀਆਂ ਨਾਮ ਇੰਨਾ ਜਪਿਆ ਮੇਰੇ ਨਾਲ ਬਣਿਆ ਕੀ ਇਹ ਤਾਂ ਹੋਰ ਵੱਧ ਗਿਆ ਸਾਈਂ ਕਹਿੰਦੇ ਇਹ ਓਟ ਨਹੀਂ ਜਿਤਨਾ ਕੋਈ ਵੱਧ ਜੁੜੇਗਾ ਉਨੀ ਵੱਡੀ ਓਟ ਹੋਏਗੀ ਉਹਨੇ ਸਾਧ ਸੰਗਤ ਆਸਰਾ ਨਹੀਂ ਛੱਡਿਆ ਜਦੋਂ ਪਤਾ ਲੱਗਾ ਨਾ ਡਾਕਟਰ ਸਾਹਿਬ ਨੂੰ ਕਿ ਬਈ ਇਹ ਰੋਗ ਤਾਂ ਵੱਧ ਗਿਆ ਹੁਣ ਡਾਕਟਰ ਨੂੰ ਇੱਕ ਸ਼ੱਕ ਪਿਆ ਉਹ ਡਾਕਟਰ ਕਹਿਣ ਲੱਗਾ ਭੈਣ ਜੀ ਨੂੰ ਕਹਿੰਦੇ ਜੀ
ਇਹਨਾਂ ਦਾ ਇੱਕ ਟੈਸਟ ਕਰਨਾ ਪਏਗਾ ਬਾਇਪਸੀ। ਜਦੋਂ ਬਾਇਪਸੀ ਦਾ ਨਾਮ ਸੁਣਿਆ ਰੇਨੂ ਭੈਣ ਜੀ ਨੇ ਕੰਬ ਗਏ, ਕਹਿੰਦੇ ਜੀ ਇਹ ਤਾਂ ਕੈਂਸਰ ਦਾ ਟੈਸਟ ਹੈ। ਕਹਿੰਦੇ ਹਾਂ ਮੈਨੂੰ ਕੁਛ ਸ਼ੱਕ ਪੈ ਰਿਹਾ ਤੇ ਤੁਸੀਂ ਪਟਿਆਲੇ ਹਸਪਤਾਲ ਹੈ ਉੱਥੇ ਇਹਨਾਂ ਨੂੰ ਲੈ ਜਾਓ ਅਤੇ ਬਾਇਪਸੀ ਦਾ ਟੈਸਟ ਕਰਵਾਓ। ਜਦੋਂ ਰਿਪੋਰਟ ਆਏਗੀ ਫਿਰ ਆਪਾਂ ਉਸ ਆਧਾਰ 'ਤੇ ਅੱਗੇ ਤੁਰਾਂਗੇ। ਕਿਵੇਂ ਹੁਣ ਸਾਧ ਸੰਗਤ ਇੱਕ ਸ਼ੱਕ ਪਾਇਆ ਜਾ ਰਿਹਾ, ਵੈਸੇ ਹੀ ਬੀਬੀ ਹਿਲ ਜਾਂਦੀ, ਕਹਿੰਦੇ ਇਹ ਕੀ ਬਣ ਗਿਆ ਮੇਰੇ ਨਾਲ। ਜਦੋਂ ਸਾਧ ਸੰਗਤ ਬਾਇਪਸੀ ਦਾ ਟੈਸਟ ਹੋਇਆ, ਦਾਸ ਛੋਟੀ ਕਰਦਾ ਜਾ ਰਿਹਾ ਗੱਲ, ਗੱਲ ਤਾਂ ਬੜੀ ਲੰਬੀ ਸੀ ਅਤੇ ਚਲੋ ਰਿਪੋਰਟ ਆਈ ਅਤੇ ਰਿਪੋਰਟ 'ਚ ਆ ਗਿਆ ਜੀ ਕੈਂਸਰ ਹੈ। ਆਖੋ ਸਤਨਾਮ, ਰਿਪੋਰਟ 'ਚ ਆ ਗਿਆ ਕੈਂਸਰ। ਹੁਣ ਹੱਥਾਂ ਪੈਰਾਂ ਦੀ ਪੈ ਗਈ, ਕੀ ਕਰੀਏ ਹੁਣ। ਉਹ ਰੇਨੂ ਭੈਣ ਜੀ ਕਹਿੰਦੇ, ਕਹਿੰਦੇ ਮੈਂ ਕਿਸੇ ਨੂੰ ਗੁਰੂ ਧਾਰਿਆ ਹੋਇਆ, ਉਹ ਜਿਹਨਾਂ ਨੂੰ ਗੁਰੂ ਧਾਰਿਆ ਉਹ ਬੀਬੀ ਨੇ, ਉਹਨਾਂ ਨੂੰ ਉਹ ਦੀਦੀ ਕਹਿੰਦੇ ਨੇ। ਦੀਦੀ ਕਹਿੰਦੇ ਮੈਂ ਦੀਦੀ ਨੂੰ ਫੋਨ ਕੀਤਾ ਕਿ ਦੀਦੀ ਇੱਦਾਂ ਗੱਲ ਬਣ ਗਈ ਹੈ ਇਹਨਾਂ ਨੂੰ ਬਈ ਕੈਂਸਰ ਨਿਕਲ ਆਇਆ, ਡਾਇਗਨੋਸ ਹੋਇਆ। ਕਿਸ ਸਟੇਜ ਦਾ ਹਲੇ ਇਹ ਨਹੀਂ ਪਤਾ, ਪਰ ਨਿਕਲ ਇਹ ਪਤਾ ਲੱਗ ਗਿਆ ਜੀ ਕੈਂਸਰ। ਕਹਿੰਦਾ ਦੀਦੀ ਹੁਣ, ਕਹਿੰਦੇ ਇਹਦਾ ਸਾਰਿਆਂ ਦਾ ਇਲਾਜ ਹੈ, ਘਬਰਾਉਂਦੀ ਕਿਉਂ? ਸਿੱਧਾ ਤੁਸੀਂ ਸੰਗਰੂਰ ਜਾਓ, ਸੰਗਰੂਰ ਸਾਧ ਸੰਗਤ ਕੈਂਸਰ ਹੋਸਪਿਟਲ ਹੈ, ਬੜਾ ਵੱਡਾ, ਬਹੁਤ ਵੱਡਾ ਕੈਂਸਰ ਹੋਸਪਿਟਲ ਹੈ ਜੀ। ਕਹਿੰਦੇ ਉੱਥੇ ਜਾਓ, ਮੈਂ ਉੱਥੇ ਡਾਕਟਰਾਂ ਨਾਲ ਗੱਲ ਕਰ ਲੈਂਦੀ ਹਾਂ। ਉਹਨਾਂ ਦੀ ਜੋ ਦੀਦੀ ਸੀ ਉਹਨਾਂ ਨੇ ਗੱਲ ਕੀਤੀ, ਉਹਨਾਂ ਦੀ ਕੋਈ ਵਾਕਫੀਅਤ ਹੋਏਗੀ ਉੱਥੇ, ਬਹੁਤ ਅੱਛੀ। ਕਹਿੰਦੇ ਕੋਈ ਨਹੀਂ, ਮੈਂ ਡੇਟ ਲੈ ਦਿੰਦੀ ਹਾਂ ਤੁਹਾਨੂੰ ਅਤੇ ਬੜਾ ਸੋਹਣਾ ਤੁਹਾਨੂੰ ਉਹ ਟ੍ਰੀਟ ਕਰਨਗੇ, ਭਾਵੇਂ ਰਸ਼ ਬਹੁਤ ਜ਼ਿਆਦਾ ਹੁੰਦਾ ਪਰ ਤੁਹਾਡਾ ਖਾਸ ਧਿਆਨ ਰੱਖਿਆ ਜਾਏਗਾ, ਕੋਈ ਨਹੀਂ ਤੁਸੀਂ ਜਾਓ। ਥੋੜ੍ਹੇ ਚਿਰ ਬਾਅਦ ਫੋਨ ਆ ਗਿਆ ਉਹਨਾਂ ਦੇ ਦੀਦੀ ਜੀ ਦਾ, ਕਹਿੰਦੇ ਰੇਨੂ ਦੋ ਦਿਨ ਬਾਅਦ ਦੀ ਡੇਟ ਮਿਲੀ, ਧਿਆਨ ਨਾਲ ਸੁਣਨਾ। ਸ਼ੁੱਕਰਵਾਰ ਦਾ ਦਿਨ ਸੀ ਜੀ, ਵਿੱਚ ਸ਼ਨੀ ਸੀ ਅਤੇ ਐਤ ਸੀ। ਕਹਿੰਦੇ ਸੋਮਵਾਰ ਦੀ ਡੇਟ ਮਿਲੀ, ਤੁਸੀਂ ਜਾਓ ਅਤੇ ਡਾਕਟਰ ਤਪਸ਼, ਉਹ ਸਭ ਤੋਂ ਵੱਡਾ ਡਾਕਟਰ ਹੈ ਜੀ ਉੱਥੇ ਦਾ, ਸਭ ਤੋਂ ਵੱਡਾ ਡਾਕਟਰ ਤਪਸ਼। ਕਹਿੰਦੇ ਤੁਸੀਂ ਉਹਨਾਂ ਨੂੰ ਮਿਲ ਲਿਓ ਅਤੇ ਉਹ ਸਾਰਾ ਤੁਹਾਡਾ ਦੇਖ ਲੈਣਗੇ ਕਿਵੇਂ ਸਿਸਟਮ। ਰੇਨੂ ਜੀ ਕਹਿੰਦੇ ਮੈਂ ਧੰਨਵਾਦ ਕੀਤਾ। ਜਦੋਂ ਫੋਨ ਰੱਖਿਆ ਅਤੇ ਕਿਸੇ ਗੁਰਮੁਖਾਂ ਦੇ ਨਾਲ, ਬੜੀ ਨੇੜੇ ਦੀ ਸਾਂਝ ਸੀ ਜੀ ਉਹਨਾਂ ਦੀ ਕਿਸੇ ਗੁਰਮੁਖਾਂ ਦੇ ਨਾਲ। ਰੇਨੂ ਜੀ ਕਹਿੰਦੇ ਮੈਂ ਫੋਨ ਰੱਖਦਿਆਂ ਸਾਰੀ ਦੀਦੀ ਦਾ ਨਾ, ਅਤੇ ਨਾਲ ਹੀ ਉਹਨਾਂ ਗੁਰਮੁਖਾਂ ਨੂੰ ਫੋਨ ਮਾਰਿਆ, ਗੁਰਮੁਖਾਂ ਨੂੰ ਫੋਨ ਮਾਰਿਆ। ਕਹਿੰਦੇ ਫੋਨ ਮਾਰਿਆ ਅਤੇ ਉਹ ਗੁਰਮੁਖਾਂ ਨੇ, ਚਲੋ ਹਫ਼ਤੇ 'ਚ ਕਿਸੇ ਇੱਕ ਦਿਨ ਗੱਲ ਕਰਦੇ ਨੇ ਗੁਰਮੁਖ ਪਿਆਰੇ, ਉਹਨਾਂ ਦੇ ਨੇੜੇ ਦੇ ਸੰਗੀ ਨੂੰ ਫੋਨ ਫਾਨ ਮਾਰ ਕੇ ਚਲੋ ਜਿੱਦਾਂ ਵੀ ਗੱਲ ਬਣ ਗਈ। ਉਹ ਗੁਰਮੁਖ ਪਿਆਰੇ ਫੋਨ 'ਚ ਆ ਗਏ ਅਤੇ ਭੈਣ ਜੀ ਨੇ ਸਾਰੀ ਵਿਥਿਆ ਰੱਖੀ ਜੀ, ਇੱਦਾਂ ਇੱਦਾਂ ਕੈਂਸਰ ਡਾਇਗਨੋਸ ਹੋਇਆ ਅਤੇ ਕੀ ਕਰ। ਉਹ ਗੁਰਮੁਖ ਪਿਆਰੇ ਕਹਿਣ ਲੱਗੇ ਕਿ ਇਹਦੇ ਕੋਈ ਗੱਲ ਨਹੀਂ, ਸੋਮਵਾਰ ਜਾਣਾ ਤੁਸੀਂ ਜੀ, ਅੱਜ ਸ਼ੁੱਕਰਵਾਰ ਹੈ ਜੀ, ਦੋ ਦਿਨ ਪਏ ਨੇ। ਕਹਿੰਦੇ ਜੀ, ਉਹਨਾਂ ਗੁਰਮੁਖਾਂ ਨੇ ਕਿਹਾ, ਕਹਿੰਦੇ ਰੇਨੂ ਭੈਣ ਜੀ ਤੁਸੀਂ ਬਹੁਤ ਵੱਡੇ ਆਸਰੇ ਦੇ ਵਿੱਚ ਬਹਿੰਦੇ, ਤੁਹਾਨੂੰ ਨਾਮ ਦਾ ਬੜਾ ਵੱਡਾ ਆਸਰਾ ਹੈ, ਬੜੀ ਵੱਡੀ ਓਟ ਹੈ। ਇੱਦਾਂ ਕਰੋ, ਤੁਹਾਨੂੰ ਆਹ ਇੱਕ ਨੇਮ ਦੇਣ ਲੱਗੇ ਹਾਂ ਬਾਣੀ ਦਾ, ਹੈ ਡਾਡਾ, ਹੈ ਡਾਡਾ। ਭਾਵੇਂ ਤੁਸੀਂ ਮੁਹੱਲੇ ਦੇ ਪੰਜ ਸੱਤ ਦਸ ਸਰੀਰ ਇਹਨੂੰ ਮਿਲਾ ਲਿਓ, ਹੈ ਵੱਡਾ ਨੇਮ ਸੀ। ਕਹਿੰਦੇ 10-12 ਸਰੀਰ ਭਾਵੇਂ ਮਿਲਾਉਣੇ ਮਿਲਾ ਲਿਓ ਅਤੇ ਦੋ ਦਿਨਾਂ 'ਚ ਆਹ ਨੇਮ ਕਰੋ। ਉਹ ਨੇਮ ਸੀ ਜੀ ਘੱਟੋ ਘੱਟ 8-9 ਘੰਟੇ ਦਾ ਜੀ, ਲਗਾਤਾਰ ਉਹ ਗੁਰਮੁਖਾਂ ਨੇ ਜਿਹੜਾ ਨੇਮ ਦਿੱਤਾ। ਉਹ ਕਹਿੰਦੇ ਜੀ ਮੁਹੱਲੇ ਨੂੰ ਤਾਂ ਮੈਂ ਦੱਸਣਾ ਨਾ, ਮੈਂ ਮੁਹੱਲੇ ਨੂੰ ਦੱਸਿਆ। ਅਤੇ ਕਹਿੰਦੇ ਮੁਹੱਲੇ ਨੂੰ ਕਿਉਂ ਨਹੀਂ ਦੱਸਿਆ, ਹੁਣ ਕਾਰਨ ਸੁਣਨਾ ਜੀ। ਕਹਿੰਦੇ ਜੀ ਜੇ ਮੁਹੱਲੇ ਨੂੰ ਦੱਸਾਂਗੀ ਫਿਰ ਸਾਰੇ ਪੁੱਛਣ ਗਿੱਛਣ ਲਈ ਆਉਣਗੇ। ਕਹਿੰਦੇ ਮੇਰੇ ਨੇਮ 'ਚ ਵਿਘਨ ਪੈਂਦਾ, ਜਦੋਂ ਕੋਈ ਆ ਕੇ ਬੈਠੇਗਾ ਚਾਹ ਪਾਣੀ ਕੁਛ ਨਹੀਂ ਪਏਗੀ। ਕਹਿੰਦੇ ਜਦੋਂ ਮੈਂ ਓਟ ਨਾਮ ਦੀ ਲਈ ਹੈ, ਮੈਨੂੰ ਪਤਾ ਨਾਮ ਨੇ ਮੇਰਾ ਕੰਮ ਸਾਰ ਦੇਣਾ, ਬਖਸ਼ਿਸ਼ ਹੋ ਜਾਣੀ। ਕਹਿੰਦੇ ਮੈਂ ਦੂਸਰੇ ਦੀ ਓਟ ਕਿਉਂ ਲਵਾਂ, ਮੈਂ ਕਿਉਂ ਥਾਂ ਥਾਂ 'ਤੇ ਪੰਡ ਖੋਲਦੀ ਫਿਰਾਂ। ਜਿਤਨੀ ਦੇਰ ਉਹ ਮੇਰੇ ਕੋਲ ਬੈਠਣਗੇ ਮੈਨੂੰ ਡਿਸਟਰਬ ਹੋਏਗਾ, ਮੈਂ ਨਾਮ ਤੋਂ ਦੂਰ ਹੁੰਦੀ ਜਾਵਾਂਗਾ। ਕਹਿੰਦੇ ਇਸ ਲਈ ਉਹ ਗੁਰਮੁਖ ਪਿਆਰਿਆਂ ਨੂੰ ਕਹਿਣ ਲੱਗੇ, ਕਹਿੰਦੇ ਵੀਰ ਜੀ ਮੈਂ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਦੱਸੀ। ਉਹ ਗੁਰਮੁਖ ਪਿਆਰੇ ਨੇ ਕਿਹਾ ਠੀਕ ਹੈ, ਫਿਰ ਇਹ ਨੇਮ ਕਿੱਦਾਂ ਕਰੋਗੇ, ਨੇਮ ਬਹੁਤ ਡਾਢਾ। ਕਹਿੰਦੇ ਜੀ ਭਾਵੇਂ ਇਸ ਤੋਂ ਵੀ ਡਾਢਾ ਨੇਮ ਦੇ ਦਿੱਤੇ, ਮੈਂ ਅਤੇ ਮੇਰੀ ਕੁੜੀ ਅਤੇ ਮੇਰੀ ਮਾਤਾ
ਅਸੀਂ ਰਲ ਕੇ ਪੂਰਾ ਪਰਿਵਾਰ ਬਹਿ ਕੇ ਕਰ ਲਾਂਗੇ, ਸਵੇਰੇ ਦੁਪਹਿਰ ਸ਼ਾਮ ਫੜ ਲਾਂਗੇ ਪੱਲਾ ਬਾਣੀ ਦਾ। ਕੋਈ ਫਿਕਰ ਨਹੀਂ, ਕੋਈ ਫਿਕਰ ਨਹੀਂ, ਤੁਸੀਂ ਕਿਰਪਾ ਕਰ। ਗੁਰਮੁਖਾਂ ਨੇ ਕਿਹਾ, ਕਹਿੰਦੇ ਜੀ ਜੇ ਤਾਂ ਬਾਣੀ ਪੜ੍ਹ ਲਓਗੇ ਫਿਰ ਵਰਤੇਗੀ ਬਾਣੀ, ਕਰੋ ਕਰੋ। ਨੇਮ ਸੀ ਜੀ 2 ਦਿਨਾਂ ਦਾ, ਕਹਿੰਦੇ 2 ਦਿਨ ਇਹ ਨੇਮ ਕਰਨਾ, 9 ਘੰਟੇ ਦਾ ਤਕਰੀਬਨ ਨੇਮ ਸੀ। 2 ਦਿਨ ਜ਼ਬਰਦਸਤ ਪੈਰਾ ਲਾਇਆ ਜੀ, ਜ਼ਬਰਦਸਤ ਪੈਰਾ। ਨੇਮ ਦੇ ਨਾਲ ਨਾਲ ਉਹਨਾਂ ਗੁਰਮੁਖਾਂ ਨੇ ਕਿਹਾ ਸੀ 51 ਪਾਠ ਸੁਖਮਣੀ ਸਾਹਿਬ 2 ਦਿਨਾਂ 'ਚ ਕਰਨੇ ਨੇ। ਪਰਿਵਾਰ ਇੰਨੀ ਟੇਕ 'ਚ ਬੈਠਾ ਸੀ, ਇੰਨੀ ਜ਼ਬਰਦਸਤ ਓਟ ਸੀ ਸਾਧ ਸੰਗਤ। ਉਹ ਭੈਣ ਜੀ ਨੇ ਦੱਸਿਆ, ਕਹਿੰਦੇ ਜੀ 1 ਦਿਨ ਦੇ ਵਿੱਚ ਅਸੀਂ ਪੂਰੇ ਪਰਿਵਾਰ ਨੇ 51 ਪਾਠ ਸੁਖਮਣੀ ਸਾਹਿਬ ਦੇ ਕੀਤੇ। ਆਖੋ ਸਤਨਾਮ ਸ੍ਰੀ ਅਕਾਲ। ਉਹਨਾਂ ਗੁਰਮੁਖਾਂ ਨੇ ਕਿਹਾ ਸੀ 2 ਦਿਨ 'ਚ, ਤੇ ਉਹਨਾਂ ਨੇ ਕੀਤਾ 2 ਦਿਨ ਹੀ, ਪਰ 51 1 ਦਿਨ, 51 1 ਦਿਨ। ਆਖੋ ਸਤਨਾਮ। ਉਹ ਕਹਿੰਦੇ ਬਸ ਸਾਡਾ ਜੀ ਰਾਜੀ ਹੋ, ਸਾਡਾ ਜੀ ਰਾਜੀ ਹੋ। ਜਿਤਨਾ ਤਗੜਾ ਨੇਮ ਹੋਏਗਾ ਓਨੀ ਪੱਕੀ ਓਟ ਹੋਏਗੀ ਜੀ, ਇਹ ਗੱਲ ਸਮਝ ਲੈ। ਜਿਤਨਾ ਤਗੜਾ ਨੇਮ ਹੋਏਗਾ ਓਨੀ ਪੱਕੀ ਓਟ ਹੋਏਗੀ ਤੁਹਾਡੀ। ਸੋਮਵਾਰ ਦਾ ਦਿਨ ਆਇਆ, ਐਂਬੂਲੈਂਸ ਦੇ ਵਿੱਚ ਪਾਇਆ ਜੀ, ਤੁਰ ਗਏ, ਬਾਣੀ ਚੱਲਦੀ ਰਹੀ। ਉੱਧਰ ਜਦੋਂ ਪਹੁੰਚੇ ਨੇ ਤੇ ਕਮਾਲ ਦੀ ਗੱਲ ਦੇਖੋ ਸੱਸ, ਜਿਵੇਂ ਸਤਿਗੁਰੂ ਜੀ ਵਰਤਦੇ ਨਹੀਂ ਹੁੰਦੇ, ਡਾਕਟਰ ਤਪਸ਼ ਮਤਲਬ ਸੀਨੀਅਰ ਡਾਕਟਰ ਹੈ, ਔਰ ਉਹਦੇ ਕੈਬਿਨ ਦੇ ਬਾਹਰ ਮਤਲਬ ਪਬਲਿਕ ਖੜੀ ਰਹੀ, ਇੰਨਾ ਰਸ਼ ਰਹਿੰਦਾ, ਤੇ ਉਹ ਡਾਕਟਰ ਸਗੋਂ ਇਹਨਾਂ ਦੀ ਉਡੀਕ ਕਰਦਾ, ਇਹਨਾਂ ਦੀ ਉਡੀਕ, ਤੇ ਡਾਕਟਰ ਖੜਾ ਬਾਹਰ। ਇਹਨਾਂ ਨੂੰ ਪਤਾ ਨਹੀਂ ਸੀ ਡਾਕਟਰ ਕੌਣ, ਇਹ ਫਟਾਫਟ ਦੌੜਦੇ ਆਏ ਤੇ ਦੇਖਿਆ ਜਦੋਂ ਡਾਕਟਰ ਤਪਸ਼ ਦੇ ਕੈਬਿਨ ਦੇ ਬਾਹਰ, ਬਈ ਇੰਨਾ ਰਸ਼ ਲੱਗ, ਇੰਨੀ ਭੀੜ, ਕਹਿੰਦੇ ਸਾਡੀ ਵਾਰੀ ਕਦੋਂ ਆਏਗੀ। ਅੰਦਰ ਡਾਕਟਰ ਤਪਸ਼ ਹੈ ਹੀ ਨਹੀਂ, ਇਹ ਹੁਣ ਸਾਧ ਸੰਗਤ ਟਹਿਲ ਲੈਣ ਲੱਗੇ, ਟਹਿਲਦੇ ਟਹਿਲਦੇ ਨਾ ਜਿਹੜਾ ਸਿਕਿਉਰਿਟੀ ਗਾਰਡ ਹੁੰਦਾ ਉਹਦੇ ਕੋਲ ਖੜੇ ਹੋ, ਤੇ ਡਾਕਟਰ ਤਪਸ਼ ਬਾਹਰੋਂ ਬੜੀ ਦੇਰ ਇੰਤਜ਼ਾਰ ਕਰਕੇ ਫਿਰ ਅੰਦਰ ਆਇਆ, ਤੇ ਸਿਕਿਉਰਿਟੀ ਗਾਰਡ ਨੂੰ ਕਹਿਣ ਲੱਗਾ, ਕਹਿੰਦੇ ਏਦਾਂ ਨਾ ਕੋਈ ਸਰੀਰ ਨੇ ਆਉਣਾ, ਨਾਮ ਲੈ ਕੇ ਕਿਹਾ, ਕਹਿੰਦੇ ਉਹਨਾਂ ਨੇ ਆਉਣਾ ਤੇ ਤੁਸੀਂ ਧਿਆਨ ਰੱਖਣਾ, ਜੇ ਉਹ ਆਉਣਗੇ ਤੇ ਅੰਦਰ ਭੇਜ ਦੇ। ਕਹਿੰਦੇ ਅਸੀਂ ਕੋਲ ਹੀ ਖੜੇ, ਕਹਿੰਦੇ ਜਦੋਂ ਉਹਨਾਂ ਨੇ ਨਾਮ ਲਿਆ ਪੇਸ਼ੈਂਟ ਦਾ, ਅਸੀਂ ਹੱਥ ਜੋੜੇ, ਕਹਿੰਦੇ ਜੀ ਪੇਸ਼ੈਂਟ ਤਾਂ ਅਸੀਂ, ਆਪ ਜੀ ਕੌਣ? ਕਹਿੰਦੇ ਮੈਂ ਡਾਕਟਰ ਤਪਸ਼। ਉਹਨਾਂ ਨੇ ਵੇਖਿਆ, ਕਹਿੰਦੇ ਜੀ ਕਮਾਲ ਹੋ ਗਈ, ਬਈ ਖਲਕਤ ਇਹਨਾਂ ਨੂੰ ਦਿਖਾਉਣ ਵਾਸਤੇ ਖੜੀ ਹੈ ਤੇ ਇਹ ਇਹ ਸਾਨੂੰ ਲੈਣ ਵਾਸਤੇ ਖੜੇ। ਦੇਖੋ ਕਿੱਦਾਂ ਨਾਮ ਵਰਤਦਾ ਪਿਆ, ਕਿੱਦਾਂ ਸਿਮਰਨ ਬਾਣੀ ਵਰਤਦੀ। ਉਹਨਾਂ ਨੇ ਕਿਹਾ ਮੈਂ ਤੁਹਾਡੀ ਉਡੀਕ ਕਰਦਾ, ਚਲੋ ਆਓ ਅੰਦਰ ਆਓ। ਅੰਦਰ ਬਿਠਾਇਆ ਸਤਸੰਗ, ਕਹਿੰਦੇ ਲਿਆਓ ਆਪਣੀਆਂ ਰਿਪੋਰਟਾਂ ਦਿਓ। ਸਾਰੀਆਂ ਰਿਪੋਰਟਾਂ ਦਿੱਤੀਆਂ, ਰਿਪੋਰਟਾਂ ਦੇਖੀਆਂ, ਸਲਾਈਡ ਮੰਗੀ, ਕੋਈ ਕੈਂਸਰ ਦੀ ਸਲਾਈਡ ਹੁੰਦੀ, ਕਹਿੰਦੇ ਜੀ ਉਹ ਤਾਂ ਹੈ ਨਹੀਂ, ਪਟਿਆਲੇ ਸੀ, ਪਟਿਆਲੇ ਤੋਂ ਚਲੋ ਜਿੱਦਾਂ ਮਰਜ਼ੀ ਮੰਗਵਾਈ। ਹੁਣ ਜਦੋਂ ਸਤਸੰਗ ਸਲਾਈਡ ਆਈ, ਹੁਣ ਸਲਾਈਡ ਨੂੰ ਉਹਨਾਂ ਨੇ ਟੈਸਟਿੰਗ ਵਾਸਤੇ ਭੇਜਿਆ, ਕਹਿੰਦੇ ਤੁਸੀਂ ਜਾਓ ਤੇ ਇਹ ਟੈਸਟ ਵਾਸਤੇ ਦੇ ਆਓ ਸਲਾਈਡ, ਸਾਨੂੰ ਪਤਾ ਕਰਨਾ ਕਿ ਕਿਹੜੀ ਸਟੇਜ ਦਾ ਕੈਂਸਰ ਹੈ, ਕਿੰਨਾ ਕੁ ਫੈਲਿਆ, ਕਿਵੇਂ ਕਿਵੇਂ, ਸਾਰੀ ਡਿਸਕ੍ਰਿਪਸ਼ਨ ਪਤਾ ਲੱਗ ਜਾਏਗੀ ਉੱਥੇ। ਰੇਨੂ ਜੀ ਕਹਿੰਦੇ ਮੈਂ ਚਲੀ ਗਈ ਸਲਾਈਡ ਲੈ ਕੇ, ਕਹਿੰਦੇ ਜੀ ਆਹ ਡਾਕਟਰ ਸਾਹਿਬ ਨੇ ਭੇਜਿਆ ਤੇ ਤੁਸੀਂ ਟੈਸਟ ਕਰ ਦਿਓ, ਇਹਦੀ ਰਿਪੋਰਟ ਦੱਸੋ ਕਦੋਂ ਮਿਲੇਗੀ। ਕਹਿੰਦੇ ਜੀ ਰਿਪੋਰਟ ਤਾਂ ਮਿਲਦੀ ਹੈ 10 ਦਿਨ ਬਾਅਦ। ਕਹਿੰਦੇ ਲੋਕਾਂ ਨੂੰ ਅਸੀਂ 10 ਦਿਨ ਬਾਅਦ ਦਿੰਦੇ ਹਾਂ, ਪਰ ਤੁਹਾਨੂੰ ਚਲੋ ਡਾਕਟਰ ਸਾਹਿਬ ਦੀ ਰੈਫਰੈਂਸ ਹੈ, 5-6 ਦਿਨਾਂ 'ਚ ਦੇ ਦਿਆਂ, 5-6 ਦਿਨਾਂ 'ਚ ਦੇ ਦਿਆਂ। ਉਹ ਕਹਿਣ ਲੱਗੀ, ਕਹਿੰਦੇ ਜੀ ਮੈਂ ਹੈਰਾਨ ਹੋ ਗਈ, ਵੀ 5-6 ਦਿਨ ਹੁਣ ਅਸੀਂ ਸੁੱਕੇ ਰਵਾਂਗੇ, ਵੀ ਟੈਨਸ਼ਨ 'ਚ ਹੀ ਰਵਾਂਗੇ, ਵੀ ਕਿੰਨਾ ਕੈਂਸਰ ਹੈ, ਕਿਹੜੀ ਡਿਗਰੀ ਦਾ, ਕਿਵੇਂ ਕਿੱਦਾਂ। ਫਿਰ ਕਹਿੰਦੇ ਮੈਂ ਸਾਰਿਆਂ ਨੂੰ ਪੁੱਛਿਆ ਬਈ ਤੁਹਾਡੀ ਰਿਪੋਰਟਾਂ, ਕਹਿੰਦੇ ਜੀ ਸਾਨੂੰ ਤਾਂ 10 ਦਿਨ ਹੀ ਕਿਹਾ ਗਿਆ। ਕਹਿੰਦੇ ਚਲੋ ਇਹਨਾਂ ਨੂੰ 10 ਦਿਨ ਕਿਹਾ, ਸਾਨੂੰ 6-7 ਦਿਨ ਕਿਹਾ, ਕੋਈ ਨਹੀਂ। ਕਹਿੰਦੇ ਮੈਂ ਜਦੋਂ ਬਾਹਰ ਆਈ ਹਾਂ, ਹੁਣ ਸੁਣਨਾ ਧਿਆਨ ਦੇ, ਮੈਂ ਜਦੋਂ ਬਾਹਰ ਆਈ ਹਾਂ ਤਾਂ ਕਹਿੰਦੇ ਕੀ ਵੇਖਿਆ, ਡਾਕਟਰ ਤਪਸ਼ ਟਹਿਲ ਦੇ ਪਏ, ਬਾਹਰ ਆਈ ਹਾਂ ਤਾਂ ਡਾਕਟਰ ਤਪਸ਼ ਸਾਹਮਣੇ ਸਾਨੂੰ ਮਿਲ ਗਏ। ਕਹਿੰਦੇ ਮੈਂ ਹੈਰਾਨ ਹੋ ਗਈ, ਵੀ ਇਹ ਡਾਕਟਰ ਸਾਹਿਬ ਇੱਧਰ, ਉਹਨਾਂ ਨੇ ਮੈਨੂੰ ਦੇਖਿਆ, ਕਹਿੰਦੇ ਦੇਤਾ ਟੈਸਟ? ਕਹਿੰਦੇ ਹਾਂਜੀ ਦੇਤਾ। ਕੀ ਕਹਿੰਦੇ ਨੇ? ਕਹਿੰਦੇ ਜੀ 7-8 ਦਿਨ ਬਾਅਦ ਮਿਲੇਗਾ ਇਹਦੀ ਰਿਪੋਰਟ। ਕਹਿੰਦੇ ਇੱਦਾਂ ਕਿੱਦਾਂ 7-8 ਦਿਨ ਬਾਅਦ ਦੇਣਗੇ? ਉਹਨਾਂ ਨੇ ਫੋਨ ਚੁੱਕਿਆ, ਸਾਧ ਸੰਗਤ ਉਸੀ ਵੇਲੇ ਫੋਨ ਮਾਰਿਆ, ਕਹਿੰਦੇ ਸ਼ਾਮ ਤੱਕ ਮੇਰੀ ਟੇਬਲ 'ਤੇ ਇਹਨਾਂ ਦੀ ਰਿਪੋਰਟ ਚਾਹੀਦੀ ਆ। ਆਖੋ ਸਤਿ ਸ਼ਾਮ ਤੱਕ ਉੱਥੇ ਸਾਧ ਸੰਗਤ, ਜਿਹੜਾ ਬੰਦਾ ਜਾਂਦਾ ਨਾ, ਵਾਹਿਗੁਰੂ ਨਾ ਕਰੇ
किसी नूं लोड़ पवे सच्चे पातशाह मेरा ही रखा। पर जिहड़ा जांदा जल्दी साथ सकदा, बट टाइम लग जांदा क्योंकि पेशेंट बहुत ज्यादा होंदा, कई कई दिन लग जांदे। ओ देखो इक्को दिन च कम सरी जांदा, इक्को रे मन ओट लियो हर नाम हर नाम। सतगुरु जी कहंदे जे नाम दी ओट लेंगा ते फिर आपे नाम वरतेगा, सारे पासे आपे नाम ही वरतेगा, बाणी वरतदी। ਉਹ ਕਹਿੰਦੇ ਜੀ ਸ਼ਾਮ ਤੱਕ ਮੈਨੂੰ ਰਿਪੋਰਟ ਚਾਹੀਦੀ ਆ। ਔਰ ਕਮਾਲ ਦੀ ਗੱਲ ਰੇਨੂ ਭੈਣ ਜੀ ਦੱਸਦੇ, ਕਹਿੰਦੇ 3:30 ਵਜੇ ਡਾਕਟਰ ਸਾਹਿਬ ਛੁੱਟੀ ਕਰ ਦਿੰਦੇ, ਉਹ ਨਹੀਂ ਰੁਕਦੇ, ਬੜਾ ਸੀਨੀਅਰ ਡਾਕਟਰ ਹੈ ਜੀ। ਤੇ ਰਿਪੋਰਟ ਆਉਣੀ ਸੀ 3-4 ਘੰਟਿਆਂ ਬਾਅਦ, ਉਹ ਵੱਜ ਗਏ 5:30 ਤੇ 5:30 ਸਾਧ ਸੰਗਤ ਸਿੱਧੀ ਰਿਪੋਰਟ ਉੱਥੋਂ ਸਾਧ ਸੰਗਤ ਲੈਬ ਤੋਂ ਆਪਣਾ ਨੈੱਟ ਦੇ ਰਾਹੀਂ ਉਹਦੇ ਕੰਪਿਊਟਰ 'ਚ ਪਾ ਦਿੱਤੀ ਗਈ ਔਨਲਾਈਨ ਸਿੱਧਾ। ਗੁਰੂ ਦੀ ਕਿਰਪਾ ਡਾਕਟਰ ਦੇ ਕੋਲ ਪਹੁੰਚ ਗਈ ਔਰ ਡਾਕਟਰ 5:30 ਵਜੇ ਤੱਕ ਅੱਜ ਬੈਠਾ ਹੋਇਆ, 3:30 ਉੱਠ ਕੇ ਚਲਾ ਜਾਂਦਾ, 5:30 ਵਜੇ ਬੈਠਾ ਹੋਇਆ। ਉਹਦੇ ਕੋਲ ਰਿਪੋਰਟ ਪਹੁੰਚ ਗਈ, ਉਹਨੇ ਬੁਲਾ ਲਿਆ ਰੇਣੂ ਭੈਣ ਜੀ ਹੋਰਾਂ ਨੂੰ, ਕਹਿੰਦੇ ਜੀ ਕੈਂਸਰ ਤਾਂ ਹੈਗਾ ਔਰ ਪਹਿਲੀ ਸਟੇਜ ਦਾ, ਘਬਰਾਉਣ ਦੀ ਗੱਲ ਨਹੀਂ, ਕੈਂਸਰ ਹੈ ਪਹਿਲੀ ਸਟੇਜ ਦਾ ਪਰ ਇਹਦਾ ਇਲਾਜ ਹੈ, ਆਖੋ ਸਤਨਾਮ, ਇਹਦਾ ਇਲਾਜ ਹੈ, ਘਬਰਾਓ ਨਾ ਡਰਿਓ ਨਾ। ਕਹਿੰਦੇ ਹੁਣ ਕੈਂਸਰ ਦਾ ਇਲਾਜ ਮੈਂ ਤਾਂ ਕਰਾਂਗਾ ਪਹਿਲੇ ਇਹਨਾਂ ਦਾ ਪਹਿਲਾ ਰੋਗ ਖਤਮ ਹੋਏ। ਕਹਿੰਦੇ ਲਗਾਤਾਰ ਇਹਨਾਂ ਨੂੰ 104 ਬੁਖਾਰ ਚੱਲਦਾ ਪਿਆ ਔਰ ਮੈਂ ਕੈਂਸਰ ਦਾ ਇਲਾਜ ਨਹੀਂ ਕਰ ਸਕਦਾ, ਖਾਂਸੀ ਰੁਕਦੀ ਨਹੀਂ ਵੀ, ਬਲਗਮ ਰੁਕਦੀ ਨਹੀਂ ਵੀ, ਤੁਸੀਂ ਇਹਨੂੰ ਲੈ ਜਾਓ, 10 ਦਿਨ ਬਾਅਦ ਦੀ ਮੈਂ ਤੁਹਾਨੂੰ ਡੇਟ ਦੇ ਦਿੰਦਾ, ਡੇਟਾਂ ਜਲਦੀ ਮਿਲਦੀਆਂ ਨਹੀਂ। ਕਹਿੰਦੇ ਮੈਂ ਤੁਹਾਨੂੰ 10 ਦਿਨ ਦੀ ਬਾਅਦ ਦੀ ਡੇਟ ਦੇ ਦਿੰਦਾ, ਤੁਸੀਂ ਪਹਿਲੇ ਜਾਓ ਆਪਣੇ ਘਰ, ਜੋ ਤੁਹਾਡੇ ਫੈਮਿਲੀ ਡਾਕਟਰ ਨੇ, ਕਹਿੰਦੇ ਮੇਰੀ ਉਹਨਾਂ ਨਾਲ ਗੱਲ ਹੋਈ ਪਈ ਆ, MD ਡਾਕਟਰ ਨੇ, ਉਹਨਾਂ ਕੋਲ ਇਲਾਜ ਕਰਾਓ, 10 ਦਿਨ ਤੱਕ ਬੁਖਾਰ ਖਾਂਸੀ ਅਤੇ ਇਹ ਜਿਹੜੀ ਬਲਗਮ ਇਹਨੂੰ ਰਾਜ਼ੀ ਕਰੋ, ਰਾਜ਼ੀ ਕਰਕੇ ਆਓ, ਕਹਿੰਦੇ ਫਿਰ ਮੈਂ ਕੈਂਸਰ ਦਾ ਡਾਇਗਨੋਸ ਸ਼ੁਰੂ ਕਰਾਂਗਾ, ਕੈਂਸਰ ਦਾ ਇਲਾਜ ਸ਼ੁਰੂ। ਕਹਿੰਦੇ ਜੀ 7:50 ਹੁਣ ਰੇਣੂ ਭੈਣ ਜੀ ਹੋਰੀ ਵਾਪਸ ਆ ਗਏ, ਸੁਣਿਓ ਹੁਣ ਧਿਆਨ ਦੇਣਾ ਸਾਧ ਸੰਗਤ, ਔਰ ਇਹ ਜਿਤਨੇ ਦਿਨ ਲੰਘਦੇ ਪਏ ਨੇ ਬਾਣੀ ਦਾ ਘੁੱਟ ਕੇ ਪੱਲਾ ਪਕੜਿਆ ਹੋਇਆ, ਸ਼੍ਰੀ ਸੁਖਮਨੀ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ, ਉਹ ਟੱਚ ਵਿੱਚ ਸਨ ਗੁਰਮੁਖਾਂ ਦੇ, ਗੁਰਮੁਖ ਪਿਆਰੇ ਸਿਚੁਏਸ਼ਨ ਦੇਖ ਕੇ ਨੇਮ ਆਪਣਾ, ਪਰ ਨੇਮ ਸੀ ਡਾਡੇ, ਨੇਮ ਡਾਡੇ। ਰੇਨੂ ਭੈਣ ਜੀ ਉਹਨਾਂ ਦੇ ਹਸਬੈਂਡ, ਉਹਨਾਂ ਦੀ ਬਿਟੀਆ ਆ ਗਏ ਆਪਣੇ ਸਮਾਣੇ, ਸਮਾਣੇ ਆ ਗਏ। ਹੁਣ ਇੱਥੇ ਡਾਕਟਰ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੇ ਜਦੋਂ ਸਾਰੀ ਰਿਪੋਰਟ ਵੇਖੀ, ਕਹਿੰਦੇ ਜੀ ਕੈਂਸਰ ਤਾਂ ਹੈ ਅਤੇ ਹੁਣ ਇਹਦਾ ਇਲਾਜ ਕੀ ਕਹਿੰਦੇ ਆ ਡਾਕਟਰ ਤਪਸ਼, ਕਹਿੰਦੇ ਜੀ ਉਹ ਇਹ ਕਹਿੰਦੇ ਨੇ ਪਹਿਲੇ ਬੁਖਾਰ ਖਾਂਸੀ ਔਰ ਬਲਗਮ ਰਾਜ਼ੀ ਕਰਕੇ ਆਓ, ਫਿਰ ਇਲਾਜ ਸ਼ੁਰੂ ਕਰਾਂ। ਕਹਿੰਦੇ ਕੋਈ ਗੱਲ ਨਹੀਂ, ਹਾਰਡ ਐਂਟੀਬਾਇਓਟਿਕ ਦੇਣੀ ਸ਼ੁਰੂ ਕਰਤੀ, ਚਲੋ ਜਿੱਦਾਂ ਵੀ ਗੁਰੂ ਨਾਨਕ ਨੇ ਮਿਹਰ ਕੀਤੀ ਜੀ, ਭੈਣ ਜੀ ਨੇ ਬਾਣੀ ਦਾ ਪੱਲਾ ਨਹੀਂ ਛੱਡਿਆ, ਉਹ ਚੱਲਦਾ ਰਿਹਾ। ਲਓ ਜੀ ਗੁਰੂ ਨਾਨਕ ਨੇ ਕਿਰਪਾ ਕੀਤੀ, 10 ਦਿਨ ਦੇ ਅੰਦਰ ਅੰਦਰ ਖੰਗ ਵੀ ਠੀਕ ਹੋ ਗਈ, ਬਲਗਮ ਵੀ ਠੀਕ ਹੋ ਗਈ ਅਤੇ 104 ਬੁਖਾਰ ਉਹ ਵੀ ਨੋਰਮਲ ਆ ਗਿਆ, ਹੌਲੀ ਹੌਲੀ ਬਿਲਕੁਲ ਨਿਲ ਹੋ ਗਿਆ ਜੀ, ਬੁਖਾਰ ਹੈ ਹੀ ਨਹੀਂ, ਨੋਰਮਲ। ਅਤੇ 10ਵਾਂ ਦਿਨ ਆ ਗਿਆ ਜੀ ਜਦੋਂ ਇਹਨਾਂ ਨੇ ਜਾਣਾ ਸੀ ਉੱਥੇ ਡਾਇਗਨੋਸ ਵਾਸਤੇ, ਇਲਾਜ ਵਾਸਤੇ ਜਾਣਾ ਸੀ। ਅਤੇ ਰੇਨੂ ਭੈਣ ਜੀ ਕਹਿਣ ਲੱਗੇ, ਕਹਿੰਦੇ ਮੇਰਾ ਨੇਮ ਬਹੁਤ ਪਿਆ ਸੀ, ਇਹ 10ਵਾਂ ਦਿਨਾਂ 'ਚ ਬਹੁਤ ਨੇਮ ਕੀਤਾ, ਟੱਟ ਕੇ ਪੈਰਾ ਲਾਇਆ, ਰਾਤ ਬਹਿੰਦੇ ਸਨ ਅਤੇ ਸਵੇਰੇ 6 ਵਜੇ ਤੱਕ, ਫਿਰ ਸਾਧ ਸੰਗਤ ਥੋੜ੍ਹਾ ਜਿਹਾ ਹਲਕਾ ਜਿਹਾ ਆਰਾਮ ਕਰਕੇ ਪ੍ਰਸ਼ਾਦਾ ਪਾਣੀ ਹਲਕਾ ਛੱਕ ਕੇ ਫਿਰ ਬਹਿ ਜਾਣਾ, ਫਿਰ 7-8 ਘੰਟੇ ਬਾਣੀ ਦਾ ਪੈਰਾ, ਮਤਲਬ ਸਿਰੇ ਹੀ ਲਾ ਦਿੱਤਾ ਪੂਰਾ, ਮਤਲਬ ਗੁਰੂ ਸਾਹਿਬ ਦੀ ਏਡੀ ਕਿਰਪਾ ਸਾਧ ਸੰਗਤ, ਮਤਲਬ ਇਹਨੂੰ ਆਪਾਂ ਕਹਿੰਦੇ ਰਾਤ ਦਿਨ ਬਾਣੀ ਦਾ ਪੱਲਾ ਫੜੀ ਰੱਖ, ਰਾਤ ਦਿਨ ਪੱਲਾ ਫੜੀ ਰੱਖ। ਤੇ ਰੇਨੂ ਭੈਣ ਜੀ ਕਹਿਣ ਲੱਗੇ, ਕਹਿੰਦੇ ਮੇਰਾ ਨੇਮ ਹਾਲੇ ਬਹੁਤ ਪੈਂਡਿੰਗ ਪਿਆ ਸੀ, ਦਿੱਤਾ ਹੋਣਾ ਗੁਰਮੁਖਾਂ ਨੇ, ਤੇ ਕਹਿੰਦੇ ਮੈਂ ਕੀ ਕੀਤਾ, ਆਪਣੀ ਬੱਚੀ ਕਿਹਾ ਬੇਟਾ ਤੂੰ ਲੈ ਜਾ, ਹੁਣ ਪਤਾ ਤਾਂ ਲੱਗ ਗਿਆ ਬਈ ਚਲੋ ਕੈਂਸਰ ਦਾ ਇਲਾਜ ਹੁਣ ਸ਼ੁਰੂ ਹੋਣਾ ਤੇ ਤੁਸੀਂ ਲੈ ਜਾਓ ਆਪਣੇ ਡੈਡੀ ਨੂੰ ਨਾਲ ਲੈ ਜਾਓ। ਹੁਣ ਜਦੋਂ ਪਹੁੰਚੇ ਨੇ ਡਾਕਟਰ ਤਪਸ਼ ਕਹਿਣ ਲੱਗਾ ਆ ਗਏ ਉਹ ਜੀ ਆ ਗਏ, ਕਹਿੰਦੇ ਜਾਓ ਪਹਿਲੇ CT ਕਰਵਾ ਕੇ ਲਿਆਓ, CT ਸਕੈਨ, ਫਿਰ ਨਵੀਂ ਰਿਪੋਰਟ ਦੇ ਆਧਾਰ ਦੇ ਉੱਪਰ ਮੈਂ ਇਲਾਜ ਸ਼ੁਰੂ ਕਰਾਂ। ਸਤਿ ਸੰਗਤ CT ਸਕੈਨ ਕਰਾ ਲਿਆ, ਗੁਰੂ ਦੀ ਕਿਰਪਾ ਰਿਪੋਰਟ ਆ ਗਈ। ਹੁਣ ਜਦੋਂ ਰਿਪੋਰਟ ਉਹਦੇ ਆਈ ਨਾ,
ਕੰਪਿਊਟਰ ਦੇ ਵਿੱਚ ਉਹਨੇ ਬਾਹਰ ਪੇਸ਼ੈਂਟ ਬਹੁਤ ਸੀ ਉਹਨੇ ਸਾਧ ਬੁਲਾਇਆ ਹੀ ਇਹਨਾਂ ਨੂੰ ਰੇਨੂ ਭੈਣ ਜੀ ਦੀ ਬੱਚੀ ਤੇ ਉਹਦਾ ਆਦਮੀ ਉੱਥੇ ਜਦੋਂ ਸਾਧ ਸੰਗਤ ਇਹਨੇ ਰਿਪੋਰਟ ਵੇਖੀ ਤੇ ਇਹ ਡਾਕਟਰ ਚੁੱਪ ਬੈਠਾ ਹੋਇਆ ਬੱਚੀ ਘਬਰਾਈ ਹੋਈ ਸੀ ਕਹਿੰਦੇ ਡਾਕਟਰ ਸਾਹਿਬ ਕੀ ਬਣਿਆ ਕੀ ਬਣਿਆ ਤੇ ਹੁਣ ਕਿਵੇਂ ਸ਼ੁਰੂ ਕਰਨਾ ਦੱਸੋ ਕਹਿੰਦੇ ਬੇਟਾ ਪਤਾ ਨਹੀਂ ਮੈਨੂੰ ਨਹੀਂ ਪਤਾ ਤੁਸੀਂ ਕਿਹਨੂੰ ਮੰਨਦੇ ਹੋ ਤੁਸੀਂ ਕਿਹਨੂੰ ਧਿਆਉਂਦੇ ਹੋ ਤੁਸੀਂ ਕਿਹੜਾ ਨਾਮ ਜਪਦੇ ਹੋ ਪਰ ਜਿਹਨੂੰ ਵੀ ਜਪਦੇ ਹੋ ਕਹਿੰਦੇ ਰਹਿਮਤ ਹੋ ਗਈ ਹੈ ਕਹਿੰਦੇ ਰਿਪੋਰਟਾਂ 'ਚ ਕੈਂਸਰ ਹੈ ਹੀ ਨਹੀਂ ਆ ਆਖੋ ਸਤਨਾਮ ਵਾਹਿਗੁਰੂ ਕਹਿੰਦੇ ਮੈਨੂੰ ਨਹੀਂ ਪਤਾ ਤੁਸੀਂ ਕਿਹਨੂੰ ਮੰਨਦੇ ਹੋ ਕਿਹੜਾ ਨਾਮ ਜਪ ਕਹਿੰਦੇ ਰਿਪੋਰਟਾਂ 'ਚ ਕੈਂਸਰ ਨਹੀਂ ਕੁੜੀ ਥੋੜ੍ਹੀ ਜੀ ਹੈਰਾਨ ਬੱਚੀ ਕਹਿੰਦੇ ਇੱਦਾਂ ਕਿੱਦਾਂ ਹੋ ਸਕਦਾ ਡਾਕਟਰ ਸਾਹਿਬ ਤੁਸੀਂ 10 ਦਿਨ ਪਹਿਲੇ ਸਾਨੂੰ ਕਿਹਾ ਸੀ ਰਿਪੋਰਟਾਂ ਦੇਖ ਕੇ ਤੁਸੀਂ ਕਿਹਾ ਸੀ ਵੀ ਕੈਂਸਰ ਹੈ ਫਸਟ ਸਟੇਜ ਤੇ ਹੈ ਘਬਰਾਓ ਨਹੀਂ ਇਲਾਜ ਹੋ ਜਾਏਗਾ ਕਹਿੰਦੇ ਮੈਂ ਕਿਹਾ ਸੀ ਕਹਿੰਦੇ ਉਦੋਂ ਦੀ ਰਿਪੋਰਟਾਂ ਆ ਰਹੀਆਂ ਹੁਣ ਦੀ ਰਿਪੋਰਟ ਆ ਰਹੀ ਕਹਿੰਦੇ ਦੱਸੋ ਮੈਂ ਕੀ ਕਹਿੰਦੇ ਬੇਟਾ ਇੰਜੋਏ ਕਰੋ ਖੁਸ਼ੀਆਂ ਮਨਾਓ ਤੁਹਾਡੇ ਪਾਪਾ ਰਾਜੀ ਜਦੋਂ ਉਹਨੇ ਇੰਨੀ ਗੱਲ ਕਹੀ ਬੱਚੀ ਤਹਾਂ ਮਾਰ ਕੇ ਰੋ ਪਈ ਕਹਿੰਦੇ ਜੀ ਏਡੀ ਕਿਰਪਾ ਉਹਨੇ ਆਪਣੀ ਮਾਤਾ ਨੂੰ ਫੋਨ ਮਿਲਾਤਾ ਰੇਨੂ ਭੈਣ ਉਹਨੇ ਦੱਸਿਆ ਕਹਿੰਦੇ ਮੰਮਾ ਬਈ ਇੱਥੇ ਆ ਕੇ ਪਾਪਾ ਦਾ ਤਾਂ ਕੈਂਸਰ ਹੈ ਹੀ ਨਹੀਂ ਕੈਂਸਰ ਖਤਮ ਹੀ ਹੋ ਗਿਆ ਉਹ ਨੇਮ ਕਰਦੀ ਸੀ ਗੁਟਕਾ ਸਾਹਿਬ ਹੱਥ 'ਚ ਸੀ ਤੇ ਉਹ ਹੈਰਾਨ ਕਹਿੰਦੇ ਕੀ ਬੋਲਿਆ ਕਹਿੰਦੇ ਪਾਪਾ ਨੂੰ ਕੈਂਸਰ ਹੈ ਹੀ ਨਹੀਂ ਉਹ ਬੀਬੀ ਦੀਆਂ ਤਹਾਂ ਨਿਕਲ ਗਈਆਂ ਰੇਨੂ ਭੈਣ ਜੀ ਕਹਿੰਦੇ ਮੇਰਾ ਰੋਣਾ ਹੀ ਨਾ ਰੁਕੇ ਕਹਿੰਦੇ ਤੂੰ ਕਮਲੀ ਹੋ ਗਈ ਹੈ ਦੇ ਫੋਨ ਡਾਕਟਰ ਉਹ ਕਹਿੰਦੇ ਡਾਕਟਰ ਸਾਹਿਬ ਮੇਰੀ ਮਾਤਾ ਨਾਲ ਗੱਲ ਕਰੋ ਕਹਿੰਦੇ ਜਦ ਤੁਹਾਨੂੰ ਕਹਿ ਦਿੱਤਾ ਬਈ ਕੋਈ ਰੋਗ ਨਹੀਂ ਕਹਿੰਦਾ ਨਹੀਂ ਮੰਮੀ ਨਾਲ ਗੱਲ ਕਰੋ ਉਹ ਕਈ ਦਿਨਾਂ ਦੇ ਅਨਿੰਦਰੇ ਨੇ ਉਹ ਕਈ ਦਿਨਾਂ ਦੇ ਸੁੱਤੇ ਨਹੀਂ ਖਾਲੀ ਬਾਣੀ ਪੜ੍ਹੀ ਜਾਂਦੀ ਕਹਿੰਦੇ ਉਹਨਾਂ ਨਾਲ ਗੱਲ ਕਰੋ ਤੁਸੀਂ ਬੜੇ ਦੁਖੀ ਨੇ ਜਦੋਂ ਸਾਧ ਸੰਗਤ ਡਾਕਟਰ ਨੇ ਫੋਨ ਲਿਆ ਭੈਣ ਜੀ ਨੇ ਕਿਹਾ ਕਹਿੰਦੇ ਜੀ ਬੱਚੀ ਕੀ ਕਹਿ ਰਹੀ ਕਹਿੰਦੇ ਭੈਣ ਜੀ ਵਧਾਈਆਂ ਤੁਹਾਨੂੰ 10 ਦਿਨ ਪਹਿਲੇ ਤੱਕ ਤੁਹਾਡੇ ਆਦਮੀ ਨੂੰ ਕੈਂਸਰ ਸੀ ਅੱਜ ਜਿਹੜੀਆਂ ਰਿਪੋਰਟਾਂ ਸਿਟੀ ਦੀਆਂ ਬੋਲ ਰਹੀਆਂ ਨੇ ਤੁਹਾਡੇ ਆਦਮੀ ਨੂੰ ਕੈਂਸਰ ਨਹੀਂ ਹੈ ਆਖੋ ਸਤਨਾਮ ਨਹੀਂ ਉਹ ਰੇਨੂ ਭੈਣ ਜੀ ਕਹਿਣ ਲੱਗੇ ਕਹਿੰਦੇ ਦੇਖੋ ਡਾਕਟਰ ਸਾਹਿਬ ਪਲੀਜ਼ ਮਜ਼ਾਕ ਨਾ ਕਰੋ ਅਸੀਂ ਵੈਸੇ ਹੀ ਦੁੱਖ ਦੇ ਸਤਾਏ ਹੋਏ ਆ ਤੁਸੀਂ ਡਾਇਗਨੋਸ ਸ਼ੁਰੂ ਕਰੋ ਜਿੰਨਾ ਪੈਸਾ ਲੱਗਦਾ ਲਵਾਂਗੇ ਕਹਿੰਦੇ ਕਮਾਲ ਕਰਦੇ ਹੋ ਤੁਸੀਂ ਜਦ ਮੈਂ ਤੁਹਾਨੂੰ ਕਹਿ ਰਿਹਾ ਹੈ ਹੀ ਨਹੀਂ ਕੈਂਸਰ ਗੱਲ ਹੀ ਖਤਮ ਹੋ ਗਈ ਕਹਿੰਦੇ ਹਾਂ ਲੰਗਸ ਦੇ ਕੋਲ ਜਿਹੜਾ ਉਹ ਗੱਠ ਸੀ ਨਾ ਗੱਠ ਫੇਫੜਿਆਂ ਕੋਲ ਕਹਿੰਦੇ ਉਹ ਜ਼ਰੂਰ ਹੈ ਪਰ ਉਹਦੇ ਵਿੱਚ ਵੀ ਮੈਂ ਤੁਹਾਨੂੰ ਵਧਾਈ ਦੇਣਾ ਵਾਂ ਕੈਂਸਰ ਖਤਮ ਹੋ ਚੁੱਕਾ ਹੈ ਪਰ ਗੱਠ ਹੈਗੀ ਆ ਉਹਦੇ ਵਿੱਚ ਵੀ ਮੈਂ ਤੁਹਾਨੂੰ ਵਧਾਈ ਦੇਣਾ ਕਿ ਗੱਠ ਜਿਤਨੀ ਪਹਿਲੇ ਵੱਡੀ ਸੀ ਕਹਿੰਦੇ ਉਹਦੇ ਨਾਲੋਂ ਬਹੁਤ ਛੋਟੀ ਹੋ ਚੁੱਕੀ ਆ ਆਖੋ ਸਤਨਾਮ ਛੋਟੀ ਹੋ ਚੁੱਕੀ ਕੈਂਸਰ ਖਤਮ ਗੱਠ ਹੈ ਛੋਟੀ ਹੈ ਕਹਿੰਦੇ ਪਰ ਇਹ ਘਬਰਾਉਣ ਵਾਲੀ ਗੱਲ ਨਹੀਂ ਇਹ ਤੁਹਾਡੇ ਜਿਹੜੇ MD ਡਾਕਟਰ ਨੇ ਉਹੀ ਓਪਰੇਸ਼ਨ ਕਰਕੇ ਇਹਨੂੰ ਕੱਢ ਦੇਣਗੇ ਕੋਈ ਖਤਰੇ ਵਾਲੀ ਗੱਲ ਨਹੀਂ ਹੁਣ ਤਾਂ ਬਿਲਕੁਲ ਕੰਮ ਸਿੱਧਾ ਹੋ ਗਿਆ ਕਹਿੰਦੇ ਤੁਸੀਂ ਆਪਣੇ ਡਾਕਟਰ ਸਾਹਿਬ ਨਾਲ ਗੱਲ ਕਰ ਲਿਓ ਸੀਡੀਆਂ ਸਾਰੀਆਂ ਦਿਖਾ ਦਿਓ ਤੇ ਉਹਨਾਂ ਨੇ ਗੱਠ ਕੱਢ ਦੇਣੀ ਰੇਨੂ ਭੈਣ ਜੀ ਕਹਿੰਦੇ ਮੈਂ ਇੰਨੀ ਗੱਲ ਸੁਣਦੀ ਰਹੀ ਤੇ ਮੈਂ ਤਹਾਂ ਮਾਰ ਮਾਰ ਰੋਂਦੀ ਰਹੀ ਕਿ ਹੇ ਗੁਰੂ ਨਾਨਕ ਤੇਰੀ ਬਾਣੀ ਦਾ ਕੋਈ ਸਹਾਰਾ ਲਵੇ ਤੇਰੀ ਬਾਣੀ ਦਾ ਸਹਾਰਾ ਲਵੇ ਤੇ ਐਡੀ ਕਿਰਪਾ ਕਰ ਦੇ ਔਰ ਡਾਕਟਰ ਨੇ ਇਹ ਗੱਲ ਆਪਣੀ ਜ਼ਬਾਨੀ ਕਹੀ ਸੀ ਡਾਕਟਰ ਤਪਸ਼ ਔਰ ਇਹਨੂੰ ਭੈਣ ਜੀ ਦੱਸਦੇ ਨੇ ਕਹਿੰਦੇ ਮੇਰੀ ਜ਼ਿੰਦਗੀ ਦਾ ਇਹ ਪਹਿਲਾ ਵਾਕਿਆ ਹੈ ਆਖੋ ਸਤਨਾਮ ਇਹ ਪਹਿਲਾ ਵਾਕਿਆ ਹੈ ਕਿ 10 ਦਿਨ ਪਹਿਲੇ ਮੈਂ ਖੁਦ ਕਹਿ ਰਿਹਾ ਕਿ 10 ਦਿਨ ਬਾਅਦ ਮੈਂ ਤੁਹਾਡਾ ਇਲਾਜ ਸ਼ੁਰੂ ਕਰਾਂਗਾ ਤੇ 10 ਦਿਨ ਬਾਅਦ ਮੈਂ ਖੁਦ ਕਹਿ ਰਿਹਾ ਕਿ ਬਈ ਤੁਹਾਨੂੰ ਕੈਂਸਰ ਹੈ ਹੀ ਨਹੀਂ ਆ ਆਖੋ ਸਤਨਾਮ ਕਹਿੰਦੇ ਮੇਰੀ ਜ਼ਿੰਦਗੀ ਦਾ ਪਹਿਲਾ ਵਾਕਿਆ ਕਹਿੰਦੇ ਭੈਣੇ ਮੈਨੂੰ ਨਹੀਂ ਪਤਾ ਤੂੰ ਕਿਹਨੂੰ ਮੰਨਦੀ ਕਿਹੜਾ ਨਾਮ ਜਪਦੀ ਪਈ ਹੈ ਕਿਹੜੀ ਬੰਦਗੀ ਕਰਦੀ ਪਈ ਕਿਹੜੀ ਬਾਣੀ ਪੜ੍ਹਦੀ ਪਈ ਪਰ ਸੱਚ ਜਿਹਦਾ ਸਹਾਰਾ ਤੂੰ ਲਿਆ ਕਹਿੰਦੇ ਓਟ ਤੇਰੀ ਬੜੀ ਪੱਕੀ ਉਸ ਓਟ ਨੇ ਕੰਮ ਕਰ ਦਿੱਤਾ ਆਖੋ ਸਤਨਾਮ ਸਤਿ ਸ੍ਰੀ ਅਕਾਲ ਪ੍ਰਭ ਜੀ ਤੇਰੀ ਓਟ ਗੋਸਾਈ
प्रभ जी तेरी ओट गोसाई प्रभ जी तेरी ओट गोसाई प्रभ जी तेरी ओट गोसाई बच्ची हसदी खेडदी नचदी टपदी प्यो नू लिया घर आ गई वधाइयां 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 शुरू हो गई पूरे परिवार च वधाइयां पर होवे भी क्यों ना सीधा डॉक्टर साहब को गए जिहड़े एम डी डॉक्टर उन्होंने फैमिली डॉक्टर सी डी दिखाई डॉक्टर सी डी वेखदा पे तो डॉक्टर साहब भी हैरान कहते जी मेरी जिंदगी का भी पहला वाक्य है भाई पहला वाक्य है कहते डॉक्टर साहब हूँ जी गठ आई है यदा कहते ये तो नॉर्मल जी गल है ये तो ऑपरेशन करके काट देंगे कहते फिर कर दे ऑपरेशन कहते रेनू जी सात दिन बाद करांगे सात दिन बाद इस करके क्योंकि इन्होंने हले खाधा पीता नहीं डेढ़ महीना हो गया इन्हों पहले खिलाओ चंगी खुराक दो शरीर च ताकत है फिर ऑपरेशन कर सात दिन इन्हों चंगी खुराक दो कहते जी सात तुम सात दिन की बाद डेट दे दौ कहती उन्होंने लिख ली ऑपरेशन डेट फिक्स हो गई सात दिन सात संगत इन्होंने चंगी खुराक ते नाल नाम की खुराक आखो सत नाम कई कहते जी सुखमनी पढ़न दे नाल की हो जाएगा जपजी पढ़न दे नाल की हो जाएगा सिमरन करन दे नाल की हो जाएगा आ वेख लो सामने वह कहते वीर जी मैं एक चीज कर दी कहते जो मैं पाठ करना मैं जल नाल रख लैं जल कहते मैं गुरमुखा ने कहा कोई बाणी पढ़नी ना जल रख लो तो जल दे सारी बख्शिश बाणी की पै जाती कहते मैं चंगी खुराक भी दिती जो शरीर लई तगड़ी पौष्टिक सी ते नाल ओ बाणी वाला जल सुखमनी साहब जपजी साहब कहते मैं सत दिन फिर रात दिन ग्यारह बहना छे उठना हाले कैंसर खत्म हो गया हूँ खाली गठ रह गई पर बीबी ने नेम उदे जितना नेम तगड़ा होएगा उतनी टेक पक्की होएगी उन्नी ओट पक्की होएगी उदी उन्हें ओट मुट नहीं पैण दिता ओट पक्की ओट पर्वत मेहराम दी लई किसी पेड़ दी ओट नहीं लई किसी छत दी ओट नहीं लई जड़ियां तूफाना दे उड जान ओट उदी लई जेड़ा ना तुम डोलो ना हम गिर ओट पक्की सात दिन बाद सात संगत हूँ ऑपरेशन डेट आ गई ये गए डॉक्टर साहब ने कहा कहते इदा करो हूँ फ्रैश अल्ट्रासाउंड करा के आओ मैं ध्यान वेखना चाहना कितना साइज है गठ का फिर उस मुताबिक ऑपरेट करा हूँ सात संगत अल्ट्रासाउंड करवाया अल्ट्रासाउंड करा के जो डॉक्टर साहब के कोल रिपोर्ट पहुंची डॉक्टर साहब सुन कहते रेनू भैन जी हो की रहा है हो की रहा कहते जी मैं समझी नहीं खुल के बोलो की कहते कहते जी ए गठ है ही नहीं आखो सत नाम ए गठ है ही नहीं गठ कित गई वह कहते ध्यान वेखो कह की रहे हो डॉक्टर साहब कहते सच मैं सच कह रहा कहते सत दिन पहले की रिपोर्ट मेरे हाथ च आ साइज है सी डी मैं कहते मैं वेखे आ साइज कहने सात दिन बाद कहने वो गठ भी गायब हो गई डॉक्टर इन्ना हैरान होया इन्ना हैरान ते हैरानी दे नाल पुछन लगा कहने भैने दास्ता सही कीता की है तू कहने मैं जदों इन्नी गल सुनी कि गठ भी गई बस कहने मेरी तहां निकल गई तहां मैं रो कहने मैं रोई जावा मेरी धी कहने रोई जावे रोई हे गुरु नानक तुसी इदां वरत हे सतगुर तुहाडी बाणी इदां वरत वो कहते मैं दसो मैं तो जान नहीं देना किता की है तुसी की करते रहे हो सब दिन कहते फिर आदमी ने मुस्कुरांदियां क्या कहते डॉक्टर साहब डेढ़ महीना ये बीबी सुती नहीं आखो सतना हाँ जी सच्ची अकाल डेढ़ महीना ये बीबी चज नाल सुती नहीं चज नाल खादा नहीं कहते खाली है पानी पानी
ਬਾਣੀ ਸਿਮਰਨ ਬੰਦਗੀ ਅਰਦਾਸਾਂ ਇੱਕ ਹੁੰਦੀਆਂ ਅਰਦਾਸਾਂ ਫੋਕੀਆਂ ਇੱਕ ਭੇਟਾ ਰੱਖ ਕੇ ਅਰਦਾਸਾਂ ਹੁੰਦੀਆਂ ਕਹਿੰਦੇ ਡਾਕਟਰ ਸਾਹਿਬ ਇੰਨੀ ਬਾਣੀ ਇੰਨੇ ਨਾ ਜਾਪ ਕਹਿੰਦੇ ਬਸ ਭੈਣੇ ਜਿਨ੍ਹਾਂ ਦਾ ਆਸਰਾ ਤੱਕਿਆ ਸੀ ਜਿਨ੍ਹਾਂ ਦੀ ਓਟ ਥੱਲੇ ਸੀ ਕਹਿੰਦੇ ਬਸ ਉਹ ਵਰਤ ਪਏ ਨੀ ਆ ਕੋ ਸਤਨਾਮ ਸਤਿ ਸ੍ਰੀ ਅਕਾਲ ਕਹਿੰਦੇ ਭੈਣੇ ਜਿਸ ਜਿਨ੍ਹਾਂ ਦੀ ਓਟ ਥੱਲੇ ਤੂੰ ਸੀ ਉਹ ਵਰਤ ਗਏ ਨੀ ਉਹ ਪਹਿਲੇ ਵਰਤੇ ਸੰਗਰੂਰ ਉੱਥੋਂ ਕੀ ਖਤਮ ਕੀਤਾ ਕੈਂਸਰ ਫਿਰ ਜਿਨ੍ਹਾਂ ਦੀ ਓਟ ਥੱਲੇ ਤੂੰ ਬੈਠੀ ਉਹ ਵਰਤੇ ਇੱਥੇ ਤੇ ਖਤਮ ਕੀਤੀ ਗੱਠ ਆਖੋ ਸਤਨਾਮ ਕਹਿੰਦੇ ਹੁਣ ਰਾਜੀ ਹੈ ਕੰਮ ਜਾਓ ਹੁਣ ਜੋ ਮਰਜ਼ੀ ਖਾਓ ਪੀਓ ਜੋ ਮਰਜ਼ੀ ਆਨੰਦ ਮੇਲੇ ਕੁਛ ਨਹੀਂ ਹੈ ਤੁਸੀਂ ਤੁਹਾਡਾ ਆਦਮੀ ਨੋਰਮਲ ਹੈ ਰੇ ਮਨ ਓਟ ਲਿਓ ਹਰ ਨਾਮਾ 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 ਧੰਨ ਗੁਰੂ ਤੇਗ ਬਹਾਦਰ ਸਾਹਿਬ ਕੀ ਕਹਿ ਰਹੇ ਨੇ ਰੇ ਮਨ ਓਟ ਲਿਓ ਹਰ ਨਾਮਾ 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 ਪ੍ਰਭ ਜੀ ਪ੍ਰਭ ਜੀ ਤੇਰੀ ਓਟ ਗੋਸਾਈ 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 ਇੱਕ ਗੱਲ ਮੈਂ ਕਹਿਣਾ ਭੁੱਲ ਗਿਆ ਜਦੋਂ ਰਾਜੀ ਹੋ ਕੇ ਆ ਗਏ ਘਰ ਤੇ ਮਹੱਲੇ ਵਾਲਿਆਂ ਨੂੰ ਹਲਕਾ ਹਲਕਾ ਪਤਾ ਲੱਗ ਗਿਆ ਹੁਣ ਇਹਨਾਂ ਨੇ ਖੁੱਲ੍ਹ ਕੇ ਦੱਸਣਾ ਵੀ ਸ਼ੁਰੂ ਕਰ ਤੇ ਮਹੱਲੇ ਵਾਲਿਆਂ ਨੇ ਇੱਕ ਰੋਸ ਆਪਣਾ ਪਿਆਰ ਭਰਿਆ ਰੋਸ ਦਿਖਾਇਆ ਕਹਿੰਦੇ ਜੀ ਐਡਾ ਵੱਡਾ ਰੋਗ ਆਇਆ ਚਲਾ ਵੀ ਗਿਆ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਤੁਸੀਂ ਸਾਨੂੰ ਦੱਸਿਆ ਹੀ ਤੇ ਬੀਬੀ ਨੇ ਸੱਚ ਦੱਸ ਕਹਿੰਦੇ ਜੀ ਸਾਨੂੰ ਕਿਸੇ ਦੀ ਓਟ ਕਿਸੇ ਦਾ ਆਸਰਾ ਨਹੀਂ ਸੀ ਕਹਿੰਦੇ ਇੱਕ ਨਾਮ ਦੀ ਓਟ ਕਹਿੰਦੇ ਜੇ ਮਹੱਲੇ ਜੇ ਦੱਸ ਦਿੰਦੇ ਬਾਰ ਬਾਰ ਸਾਨੂੰ ਮਿਲਣ ਲਈ ਆਉਂਦੇ ਕੀ ਹਾਲ ਹੈ ਜੀ ਕੀ ਹਾਲ ਹੈ ਕਹਿੰਦੇ ਜਿਹੜਾ ਮੈਂ ਬਾਣੀ ਪੜ੍ਹਨਾ ਸੀ ਸਿਮਰਨ ਕਰਨਾ ਸੀ ਨਿਤਨੇਮ ਨੂੰ ਸਮਾਂ ਦੇਣਾ ਸੀ ਕਹਿੰਦੇ ਮੈਂ ਦੇ ਨਹੀਂ ਸਕਣਾ ਸੀ ਕਹਿੰਦੇ ਫਿਰ ਅਗਰ ਕੋਈ ਪੁੱਛਣ ਲਈ ਆਏਗਾ ਕੀ ਮੇਰਾ ਪੇਸ਼ੈਂਟ ਰਾਜੀ ਹੋ ਜਾਏਗਾ ਕੋਈ ਮੇਰੀ ਪੇਸ਼ੈਂਟ ਦੀ ਪੁੱਛ ਗਿੱਛ ਕਰਨ ਆਇਆ ਜੀ ਪੇਸ਼ੈਂਟ ਕਿੱਦਾਂ ਕਿੱਦਾਂ ਕੀ ਮੇਰਾ ਪੇਸ਼ੈਂਟ ਰਾਜੀ ਹੋ ਜਾਏਗਾ ਕਹਿੰਦੇ ਬੁਰਾ ਨਾ ਮਨਾਉਣਾ ਜਿਤਨਾ ਸਮਾਂ ਮੈਂ ਤੁਹਾਡੇ ਨਾਲ ਬੈਠਦੀ ਉਹਦੇ ਨਾਲ ਮੇਰਾ ਪੇਸ਼ੈਂਟ ਰਾਜੀ ਨਹੀਂ ਹੁੰਦਾ ਹਾਂ ਉਹਨਾਂ ਸਮਾਂ ਜੇ ਮੈਂ ਬਾਣੀ ਵਿੱਚ ਬਤੀਤ ਕੀਤਾ ਆਸਰੇ ਥੱਲੇ ਬਤੀਤ ਕੀਤਾ ਕਹਿੰਦੇ ਦੇਖੋ ਅੱਜ ਮੇਰਾ ਪੇਸ਼ੈਂਟ ਅੱਜ ਮੇਰਾ ਆਦਮੀ ਰਾਜੀ ਹੋਇਆ ਪਿਆ ਕੋ ਸਤਨਾਮ ਕਵਾਂਗੇ ਨਾ ਸਤਿ ਸ੍ਰੀ ਅਕਾਲ ਕਵਾਂਗੇ ਨਾ ਪ੍ਰਭ ਜੀ ਪ੍ਰਭ ਜੀ ਤੇਰੀ ਓਟ ਗੋਸਾਈ ਪ੍ਰਭ ਜੀ ਪ੍ਰਭ ਜੀ ਤੇਰੀ ਓਟ ਗੋਸਾਈ अगर तुहानू ए वीडियो वधिया लगी है तां लाइक करो अते अगे शेयर जरूर करो जी।